ਸਤਿ ਸ਼੍ਰੀ ਅਕਾਲ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਸਤਰੰਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅਤੇ ਅੱਜ ਇੱਕ ਸੋਸ਼ਲ ਮੀਡੀਆ 'ਤੇ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੀਤਾ ਜੈਲਦਾਰ ਨੂੰ ਸਟੇਜ 'ਤੇ ਗਾਉਂਦੇ ਗਾਉਂਦੇ ਪਬਲਿਕ ਵੱਲੋਂ ਹਰਾਸ ਕੀਤਾ ਗਿਆ। ਅਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿੰਨੇ ਵੀ ਗੀਤੇ ਜੈਲਦਾਰ ਦੇ ਫੈਨਸ ਨੇ, ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਕਰ ਦਿਓ, ਕਿਉਂਕਿ ਤੁਹਾਡੇ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਅਤੇ ਇਸੇ ਤਰ੍ਹਾਂ ਹੀ ਅਸੀਂ ਇੰਡਸਟਰੀ ਦੀ ਖਬਰਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਾਉਂਦੇ ਰਹਾਂਗੇ। ਅਤੇ ਹੁਣ ਆਪਾਂ ਵੀਡੀਓ ਦੇ ਵੱਲ ਝਲਕ ਮਾਰਦੇ ਹਾਂ। ਹਾਂਜੀ ਸੁਣਦਾ ਹੀ ਇੱਥੇ ਜੀ, ਕਹਿੰਦਾ ਗੱਲ ਨੀ ਬਣੀ, ਤੂੰ ਅਗਲੀ ਵਾਰੀ 3 ਲੱਖ ਰੁਪਇਆ ਦੇਣੀ ਫਿਰ ਬਣਾ ਦਾਂਗੇ। ਤੂੰ ਕਹਿੰਦਾ 5000 ਦੀ ਟਿਕਟ ਲੈ ਗਿਆ, ਘਰੇ ਜਾ ਕੇ ਪਿੱਗ ਲੈ ਜਾ ਕੇ ਦਰਦ ਨੂੰ ਪੀ ਲੈਂਦਾ ਸ਼ਰਾਰਤੀਆਂ ਸਰ ਜੋ ਕਿ ਉੱਥੇ ਹੁੱਲੜਬਾਜ਼ੀ ਕਰ ਰਹੇ ਸੀ, ਉਹਨਾਂ ਵੱਲੋਂ ਕਮੈਂਟ ਕੀਤਾ ਗਿਆ ਕਿ ਬਾਈ ਹੁਣ ਤੇਰੀ ਗੱਲ ਨਹੀਂ ਬਣਦੀ, ਬਾਈ ਹੁਣ ਤੇਰੀ ਗੱਲ ਨਹੀਂ ਬਣਦੀ, ਤੂੰ ਗਾਣਾ ਛੱਡ ਦੇ। ਤੇ ਉਸ ਤੋਂ ਬਾਅਦ ਗੀਤੇ ਜੈਲਦਾਰ ਨੂੰ ਗੁੱਸਾ ਆ ਗਿਆ ਤੇ ਗੀਤੇ ਜੈਲਦਾਰ ਨੇ ਗੁੱਸੇ ਦੇ ਵਿੱਚ ਕਹਿ ਦਿੱਤਾ ਕਿ ਤੂੰ ਮੈਨੂੰ 3 ਲੱਖ ਰੁਪਇਆ ਦੇ ਦੇ ਫਿਰ ਗੱਲ ਬਣਾ ਦਾਂਗੇ। ਤੂੰ ਕਿਹੜਾ ਕੋਈ 5000 ਦੀ ਟਿਕਟ ਲੈ ਕੇ ਆਇਆ, ਜਾ ਕੇ ਘਰੇ ਦਾਰੂ ਦੂਰੂ ਪੀ। ਤੇ ਕਹਿ ਸਕਦੇ ਕਿ ਉਹ ਵਰਡਸ ਤੋਂ ਬਾਅਦ ਗੀਤੇ ਜੈਲਦਾਰ ਦੇ ਮਨ ਤੇ ਉਹ ਗੱਲ ਬਹੁਤ ਹੀ ਡੂੰਘੀ ਵੱਜੀ ਤੇ ਗੀਤੇ ਜੈਲਦਾਰ ਨੇ ਫਿਰ ਕੰਮ ਦੇ ਨਾਲ ਹੀ ਉਹਨਾਂ ਨੂੰ ਜਵਾਬ ਦਿੱਤਾ। ਤੇ ਜਿੱਦਾਂ ਕਿ ਹੁਣੇ ਮਾਰਕੀਟ ਦੇ ਵਿੱਚ ਗੀਤੇ ਜੈਲਦਾਰ ਦਾ ਨਵਾਂ ਹੀ ਗਾਣਾ ਬਹੁਤ ਦੇਰ ਬਾਅਦ ਆਇਆ, ਜਿਸ ਦਾ ਨਾਮ ਹੈ ਅੰਡਰ ਐਸਟੀਮੇਟ। ਤੇ ਇਸ ਗਾਣੇ ਤੋਂ ਬਾਅਦ ਗੀਤੇ ਜੈਲਦਾਰ ਨੇ ਇੰਡਸਟਰੀ ਤੇ ਨਾਲ ਦੀ ਨਾਲ ਸਾਰੇ ਲੋਕਾਂ ਨੂੰ ਦਿਖਾ ਦਿੱਤਾ ਕਿ ਗੀਤੇ ਜੈਲਦਾਰ ਦੀ ਹੁਣ ਵੀ ਹੋਈ ਪੁਰਾਣੀ ਗੱਲਬਾਤ ਹੈ। ਤੇ ਹੁਣ ਜਾਂਦੇ ਜਾਂਦੇ ਜਿੰਨੇ ਵੀ ਗੀਤੇ ਜੈਲਦਾਰ ਦੇ ਕੱਟੜ ਫੈਨ ਨੇ ਵੀਡੀਓ ਨੂੰ ਲਾਈਕ ਅਤੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇ ਕੇ ਜਾਣਾ। ਤੇ ਜਾਂਦੇ ਜਾਂਦੇ ਜਿਨ੍ਹਾਂ ਨੇ ਸਾਡਾ ਚੈਨਲ ਸਤਰੰਗ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਅੱਜ ਹੀ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਣੀ ਯੂਟਿਊਬ ਦੀ ਫੈਮਿਲੀ ਹੋ ਸਕੇ ਹੋਰ ਵੱਡੀ। ਧੰਨਵਾਦ।